आओ आज जी धारणा की इसे बाबत छोटे छोटे प्रमाण आप जी ने सामने रखने ने एक बारी सर गज के आखो ढंग साधु राम सिंह सच्चे पातशाह साधु राम सिंह ये इलाही जोत कैसी है। पहला ते नाम ही जड़ा बड़ा पवित्र ते पावन मनिया गया क्योंकि दस्या गया है राम सिंह नाम लेत रसना पवित्र भाई राम सिंह नाम लेत हिरदा हर खायो है राम सिंह नाम लेत जन को प्रतिज्ञा आई वेद प्राण तत् हिरदा बसायो है राम सिंह नाम लेत जब ना दिखाई देत हिरदा शुद्ध होए भूत भगत रिष्ट आयो है राम सिंह नाम लेख तीन लोग पार पाए करो नमस्कार जब राम सिंह ते आयो है एक बार सत्कार क्या कर तांसा गुरु राम सिंह जिन्हा का नाम ऐसा है वो आप कैसे होंगे कैसिया सिफता होंगिया की निशानियां होंगिया उन्हों दिया साढ़े पंथ दे जिहड़े महान कवि ने संत निधान सिंह जी आलम ओ लिखदे ने सतगुरु कैसा है ओदी सिफत कैसी है ओदियां की निशानियां ने कहिंदे ने सतगुरु त्या करदे स्वरूप ए बिहार वाला गुड़े रगे नैन मुख मंडल निराला है लंबी जई धोण दा सब बिन जीरो दा गड्डा अपना उंगला अजान बाहु वाला है गोडे बिना चपना ते चार ले सुहावी ओदी बाणी मदराली खालसा ही बोल वाला है चीनी दा सवार सिर सिद्धी दस्तार चिता सी पछाता गाल सज रही माला है नूर दरगाही है दीना दा सहाई है अन्या अखा देके करदा उजाला है होवे मस्ताना ना सियाने बादशाह ताई जिनको वो पिलावे हर नाम दा प्याला है पशुआं ते प्रेतां दे सुभावां वाले बंदियां नूं देवता बना के करे सारिआं नूं वाला है ते फिर की अगे की कहिंदे ने वगदे चनार चों सुके पैरी लंघ जांदा देखो कैसियां निशानियां ने सतगुरां दीआं ਕਹਿੰਦੇ ਨੇ ਵਗਦੇ ਚਨਾਬ ਚੋਂ ਸੁੱਕੇ ਪੈਰੀ ਲੰਘ ਜਾਂਦਾ ਉਹਦੇ ਬਿਨਾ ਭਿੱਜਦੇ ਇਲਾਹੀ ਜੋ ਦੁਆਰਾ ਹੈ ਐਸਾ ਹੈ ਮੇਰਾ ਸਤੂ ਸੋ ਸਤੂ ਰਾਮ ਸਿੰਘ ਸੱਜੇ ਪਾਤਸ਼ਾਹ ਜਦੋਂ 20-22 ਸਾਲ ਦੇ ਹੋਏ ਘਰਦਿਆਂ ਨੂੰ ਚਿੰਤਾ ਪੈ ਗਈ ਬੱਚਾ ਜਵਾਨ ਹੋ ਗਿਆ ਤੇ ਹੁਣ ਕੋਈ ਨਾ ਕੋਈ ਕਾਰੋਬਾਰ ਤੇ ਇਹਨਾਂ ਨੂੰ ਲਾਉਣਾ ਚਾਹੀਦਾ ਹੈ ਸਤਿਗੁਰਾਂ ਦੇ ਜਿਹੜੇ ਭਰਵਈਏ ਸਨ ਕਾਵਲ ਸਿੰਘ ਇਹਨਾਂ ਨੂੰ ਆਖਿਆ ਗਿਆ ਵੀ ਇਹਨਾਂ ਦੇ ਕੋਈ ਕਾਰੋਬਾਰ ਵਾਸਤੇ ਬੰਦੋਬਸਤ ਕੀਤਾ ਜਾਵੇ ਕਾਵਲ ਸਿੰਘ ਜਿਹੜਾ ਆਪ ਖੁਦ ਮਹਾਰਾਜ ਰਣਜੀਤ ਸਿੰਘ ਦੀ ਫੌਜ ਵਿੱਚ ਤੋਪਚੀ ਲੱਗਾ ਹੋਇਆ ਸੀ ਉਹਨੇ ਇਹ ਹੀ ਸੋਚਿਆ ਵੀ ਚਲੋ ਜਿੱਥੇ ਮੈਂ ਲੱਗਾ ਇਹਨਾਂ ਨੂੰ ਸਿਫਾਰਿਸ਼ ਕਰਕੇ ਤੇ ਉੱਥੇ ਲਵਾ ਦਿੰਦੇ ਹਾਂ ਸੋ ਇਸ ਕਾਬਲ ਸਿੰਘ ਜਿਹੜਾ ਸਾਧੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਦਾ ਭਰਵਈਆ ਇਹਨੇ ਯਤਨ ਕੀਤਾ ਸਿਫਾਰਿਸ਼ ਕੀਤੀ ਮਹਾਰਾਜ ਰਣਜੀਤ ਸਿੰਘ ਦੀ ਫੌਜ ਵਿੱਚ ਤੇ ਸਾਧੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਫੌਜ ਵਿੱਚ ਭਰਤੀ ਕਰਵਾ ਦਿੱਤਾ ਫੌਜ ਵਿੱਚ ਭਰਤੀ ਕਰਵਾ ਦਿੱਤਾ ਹੈ ਪਰ ਇਹਨਾਂ ਦੀ ਜਿਹੜੀ ਬਿਰਤੀ ਹੈ ਉਹ ਸ਼ੁਰੂ ਤੋਂ ਭਜਨ ਬੰਦਗੀ ਚ ਲੀਨ ਸੀ ਐਸਾ ਸ਼ੁਰੂ ਤੋਂ ਇਹਨਾਂ ਨੂੰ ਗੁਣ ਮਿਲਿਆ ਸੀ ਸਰੂਰ ਚੜਿਆ ਸੀ ਭਜਨ ਬੰਦਗੀ ਦਾ ਫੌਜ ਵਿੱਚ ਰਹਿੰਦਿਆਂ ਹੋਇਆ ਵੀ ਇਹਨਾਂ ਨੇ ਆਪਣਾ ਸੁਭਾਅ ਜਿਹੜਾ ਉਸੇ ਤਰ੍ਹਾਂ ਹੀ ਰੱਖਿਆ ਆਪ ਭਜਨ ਬੰਦਗੀ ਚ ਹਮੇਸ਼ਾ ਲੀਨ ਰਹੇ ਨੇ ਉਸ ਪਰਮੇਸ਼ਰ ਦਾ ਧਿਆਨ ਕਰਦੇ ਰਹੇ ਨੇ ਉਸ ਫੌਜ ਵਿੱਚ ਨੌਕਰੀ ਕਰਦਿਆਂ ਹੋਇਆ
ਇਸ ਤਰ੍ਹਾਂ ਦਾ ਜਦੋਂ ਸੁਭਾਅ ਫੌਜ ਦੇ ਵਿੱਚ ਇਹਨਾਂ ਦੇ ਨਾਲ ਦੇ ਸਰਪਾਠੀਆਂ ਨੇ ਵੇਖਿਆ, ਉਹਨਾਂ ਨੂੰ ਫਿਰ ਇਸ ਤਰ੍ਹਾਂ ਲੱਗਾ ਵੀ ਇਹ ਤੇ ਬਹੁਤ ਭਗਤ ਜਿਹਾ ਇਨਸਾਨ ਹੈ, ਇਹ ਕੋਈ ਸੰਤ ਮਹਾਤਮਾ ਜਿਹੜੀ ਸਾਡੀ ਫੌਜ ਦੇ ਵਿੱਚ ਪਲਟਣ ਦੇ ਵਿੱਚ ਆਇਆ, ਉਹ ਜਿਹੜੀ ਕੁੰਵਰ ਮੋਹਨਿਹਾਲ ਸਿੰਘ ਫੌਜ ਪਲਟਣ ਦਾ ਨਾਂ ਸੀ। ਸਤਿਗੁਰਾਂ ਦੇ ਇਸ ਭਗਤੀ ਮਾਰਗ ਤੇ ਚੱਲਦਿਆਂ ਇਹ ਕਾਰਨ ਬਣਿਆ ਕਿ ਉਹ ਫੌਜ ਦਾ ਨਾਮ ਫਿਰ ਭਗਤਾਂ ਵਾਲੀ ਫੌਜ ਪੈ ਗਿਆ, ਸਾਰੇ ਮਸ਼ਹੂਰ ਹੋ ਗਿਆ ਭਗਤਾਂ ਵਾਲੀ ਫੌਜ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਆਪਣੀ ਮਰਿਆਦਾ ਅਨੁਸਾਰ ਜੀਵਨ ਬਤੀਤ ਕਰ ਰਹੇ ਸਨ। ਇੱਕ ਦਿਨ ਆਪਣੀ ਮਰਿਆਦਾ ਅਨੁਸਾਰ ਉੱਥੇ ਦਿਨ ਚਰਿਆ ਕੀਤੀ ਤੇ ਪ੍ਰਸ਼ਾਦੇ ਪਕਾਉਣ ਲੱਗ ਪਏ ਨੇ ਲੋਹ ਦੇ ਉੱਤੇ। ਇਹ ਪ੍ਰਸ਼ਾਦੇ ਪਕਾਉਣ ਦੇ ਸਨ, ਇਹਨਾਂ ਦਾ ਜਿਹੜਾ ਫੌਜ ਵਿੱਚ ਇਹਨਾਂ ਤੋਂ ਉੱਪਰ ਸੂਬੇਦਾਰ ਕਾਨ ਸਿੰਘ ਜਿਹੜਾ ਹੋਇਆ, ਉਹਦਾ ਅਰਦਲੀ ਜਿਹੜਾ ਉਹ ਭੱਜਾ ਭੱਜਾ ਆਇਆ, ਸਾਧ ਵਾਸਤੇ ਪ੍ਰਸ਼ਾਦੇ ਬਣਾਉਣੇ ਨੇ। ਉਹਨੇ ਆਪਣੀ ਮੰਗ ਰੱਖ ਦਿੱਤੀ, ਸਾਧੂ ਸੱਚੇ ਪਾਤਸ਼ਾਹ ਆਪਣਾ ਪ੍ਰਸ਼ਾਦਾ ਬਣਾ ਰਹੇ ਸਨ ਲੋਹ ਤੇ। ਇੱਧਰ ਅਰਦਲੀ ਜਿਹੜਾ ਆਇਆ ਸੂਬੇਦਾਰ ਕਾਨ ਸਿੰਘ ਦਾ, ਉਹਨੇ ਆਪਣੀ ਮੰਗ ਰੱਖ ਦਿੱਤੀ ਹੈ ਪਹਿਲਾਂ ਤੇ ਪਿੱਛੋਂ ਦੇ ਚੱਕਰ ਵਿੱਚ ਬਚਣ ਅੜ ਗਿਆ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਕਿਰਪਾਨ ਕੱਢੀ ਤੇ ਲੋਹ ਦੇ ਸੈਂਟਰ ਦੇ ਵਿੱਚ ਲੀਕ ਮਾਰ ਕੇ ਆਖਿਆ, ਬਈ ਜੇ ਤੈਨੂੰ ਵੀ ਜਲਦੀ ਏ ਤੇ ਤੂੰ ਇੱਧਰਲੇ ਪਾਸੇ ਤੂੰ ਪ੍ਰਸ਼ਾਦੇ ਬਣਾ ਲਾ ਤੇ ਇੱਧਰ ਅੱਧੀ ਵਾਲੇ ਪਾਸੇ ਅਸੀਂ ਪ੍ਰਸ਼ਾਦੇ ਬਣਾ ਲੈਂਦੇ ਹਾਂ। ਹੁਣ ਅਰਦਲੀ ਖਰਾਬ ਵੇ ਕੰਡਿਆ ਵੀ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਕਿਰਪਾਨ ਦੇ ਨਾਲ ਲੋਹ ਦੇ ਉੱਤੇ ਲੀਕ ਮਾਰਤੀ ਇਸ ਸੈਂਟਰ ਦੇ ਵਿੱਚ। ਖੜਾ ਦੇਖੀ ਜਾਣ ਡਿਆ ਸਾਧੂ ਸੱਚੇ ਪਾਤਸ਼ਾਹ ਆਪਣੇ ਹਿੱਸੇ ਜਦੋਂ ਪ੍ਰਸ਼ਾਦਾ ਬਣਾ ਰਹੇ ਨੇ, ਹੁਣ ਅਰਦਲੀ ਨੂੰ ਉਹ ਜਿਹੜੀ ਅੱਧੀ ਲੋਹ ਸੋਨੇ ਦੀ ਨਜ਼ਰ ਆਉਣ ਡਈ ਹੈ। ਸਤਿਗੁਰਾਂ ਉੱਥੇ ਐਸਾ ਚਮਤਕਾਰ ਵਿਖਾਇਆ, ਅਰਦਲੀ ਜਿਹੜਾ ਬੜਾ ਹੈਰਾਨ ਹੋ ਗਿਆ ਬਈ ਅੱਧੀ ਲੋਹ ਜਿਹੜੀ ਉਸੇ ਤਰ੍ਹਾਂ ਲੋਹੇ ਦੀ ਨਜ਼ਰ ਆਉਣ ਡਈ ਹੈ ਤੇ ਸਤਿਗੁਰਾਂ ਵਾਲੇ ਪਾਸੇ ਦਾ ਜਿੱਥੇ ਪ੍ਰਸ਼ਾਦਾ ਬਣਾਇਆ ਜਾ ਰਿਹਾ ਉਹ ਸੋਨੇ ਦੀ ਨਜ਼ਰ ਆਉਣ ਡਈ ਹੈ। ਭੱਜਾ ਭੱਜਾ ਗਿਆ ਸੂਬੇਦਾਰ ਕਾਨ ਸਿੰਘ ਕੋਲ, ਜਾ ਕੇ ਉਹਨੂੰ ਸੱਜ ਕੇ ਲਿਆਇਆ, ਬਈ ਵੇਖ ਇਹ ਮਸਤਾਨਾ ਜਿਹੜਾ ਕਿਸ ਕਿਸ ਤਰ੍ਹਾਂ ਦੇ ਚਮਤਕਾਰ ਵਿਖਾ ਡਿਆ। ਮਸਤਾਨਾ ਜਾ ਕੇ ਆਪ ਸਤਿਗੁਰਾਂ ਨੂੰ ਬੁਲਾਉਂਦੇ ਹੁੰਦੇ ਸਨ। ਜਦੋਂ ਸੂਬੇਦਾਰ ਕਾਨ ਸਿੰਘ ਨੇ ਆਣ ਕੇ ਵੇਖਿਆ ਅੱਧੀ ਲੋਹ ਜਿਹੜੀ ਹੈ ਉਹ ਸੋਨੇ ਦੀ ਨਜ਼ਰ ਆਉਣ ਡਈ ਹੈ, ਅੱਧੀ ਲੋਹੇ ਦੀ ਨਜ਼ਰ ਆਉਣ ਡਈ ਹੈ, ਆਣ ਕੇ ਖੜਾ ਹੋ ਗਿਆ ਸਤਿਗੁਰਾਂ ਦੇ ਦਰਸ਼ਨ ਕਰਨ ਡਿਆ। ਸਤਿਗੁਰਾਂ ਨੇ ਇਸ ਸੂਬੇਦਾਰ ਕਾਨ ਸਿੰਘ ਤੇ ਮਿਹਰ ਦੀ ਨਜ਼ਰ ਮਾਰੀ ਤੇ ਹਿਰਦਾ ਪਰਿਵਰਤਨ ਕਰਕੇ ਰੱਖ ਦਿੱਤਾ ਉੱਥੇ। ਜਦੋਂ ਇਹ ਚਮਤਕਾਰ ਵੇਖਿਆ ਸਤਿਗੁਰਾਂ ਦਾ ਤੇ ਸੂਬੇਦਾਰ ਫਿਰ ਕਾਨ ਸਿੰਘ ਚਰਨਾਂ ਚ ਪੈ ਗਿਆ ਉੱਥੇ, ਉਹਨਾਂ ਮਾਫੀ ਮੰਗਣ ਲੱਗ ਪਿਆ ਕਿਉਂਕਿ ਇਹਨੇ ਪਹਿਰਾ ਲਾਇਆ ਹੋਇਆ ਸੀ ਸਤਿਗੁਰਾਂ ਦੇ ਉੱਤੇ। ਉੱਥੇ ਸਤਿਗੁਰਾਂ ਨੇ ਫਿਰ ਐਸੀ ਕਿਰਪਾ ਕੀਤੀ, ਇਹਨੂੰ ਨਜ਼ਰ ਦਿੱਤੀ ਐਸੀ ਨਾਲੇ ਤੇ ਉਹ ਇਹਨੇ ਪਹਿਰਾ ਉੱਥੋਂ ਲਾਇਆ ਸਤਿਗੁਰਾਂ ਦੇ ਉੱਤੋਂ, ਨਾਲੇ ਸਤਿਗੁਰਾਂ ਨੇ ਕਿਰਪਾ ਕੀਤੀ ਹਿਰਦਾ ਪਰਿਵਰਤਨ ਕੀਤਾ ਤੇ ਮਨ ਚ ਐਸੀਆਂ ਖੁਸ਼ੀਆਂ ਭਰ ਗਈਆਂ, ਮਸਤਾਨਾ ਹੋ ਗਿਆ। ਫਿਰ ਉਹ ਨਰਾਣੀ ਚ ਨਰਾਣਾ ਚੋਲਾ ਚਿਹਰਾ ਵੇਖ ਕੇ ਤੇ ਫਿਰ ਕੀ ਕਹਿੰਦਾ ਉੱਥੇ, ਉਹ ਜੀ ਵਾਹੋ ਮੇਰੇ ਸਾਹਿਬਾ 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 ਸਾਹਿਬਾ
ਤੇ ਫਟਾਫਟ ਇਹ ਸਾਹਮਣੇ ਬੈਠਾ ਇਹ ਸੁਭਾ ਖਾਨ ਸਿੰਘ ਇਹਦੇ ਪੱਟ ਤੇ ਮਾਰ ਕੇ ਤੇ ਗੋਲੀ ਕਰਕੇ ਦਾ ਪੱਟ ਚੀਰ ਕੇ ਰੱਖ ਦਿੱਤਾ। ਜਦੋਂ ਇਹਦਾ ਪੱਟ ਚੀਰਿਆ ਇਹਨੇ ਦੇਖਿਆ ਤੇ ਉਹਨੂੰ ਬੜਾ ਗੁੱਸਾ ਚੜਿਆ। ਗੁੱਸਾ ਚੜ ਕੇ ਤੇ ਇਹ ਵੀ ਲੱਗਾ ਸਤਿਗੁਰਾਂ ਤੇ ਗੁੱਸਾ ਚੜਨ। ਸਤਿਗੁਰਾਂ ਨੇ ਬਾਹ ਫੜ ਲਈ, ਕਹਿੰਦੇ ਨੇ ਨਹੀਂ ਇਸ ਤਰ੍ਹਾਂ ਨਹੀਂ ਕਰਨਾ। ਅਖੇ ਫਿਰ ਮੇਰਾ ਪੱਟ ਕਿਉਂ ਚੀਰਿਆ, ਮੈਨੂੰ ਦੱਸੋ ਕਿਉਂ ਮਾਰਿਆ ਮੈਨੂੰ। ਸਤਿਗੁਰਾਂ ਆਖਿਆ ਠਹਿਰ ਜਾ, ਹੌਸਲਾ ਕਰ, ਦੱਸ ਮੈਂ ਤੈਨੂੰ। ਸਤਿਗੁਰਾਂ ਫਿਰ ਉਹਦਾ ਜਿਹੜਾ ਓਲਾ ਸੀ ਉਹਨੂੰ ਉਜਾਗਰ ਕੀਤਾ, ਦੱਸਿਆ ਉਹਨੂੰ ਬਈ ਤੂੰ ਲੜਾਈ ਤੇ ਜਾਣਾ, ਉੱਥੇ ਤੂੰ ਮਰ ਜਾਣਾ ਸੀ, ਤੇਰੀ ਮੌਤ ਉੱਥੇ ਲਿਖੀ ਹੋਈ ਸੀ, ਪਰ ਹੁਣ ਇੱਥੇ ਤੇਰਾ ਜਨਮ ਮਰਨ ਕੱਟ ਕੇ ਰੱਖ ਦਿੱਤਾ, ਹੁਣ ਜਦੋਂ ਮਰਜ਼ੀ ਜਿਸ ਤਰ੍ਹਾਂ ਮਰਜ਼ੀ ਤੂੰ ਜਾ, ਤੇਰੀ ਮੌਤ ਨਹੀਂ ਉੱਥੇ ਹੋ ਸਕੇਗੀ। ਉੱਥੇ ਬੈਠੇ ਦਾ ਉਹਦਾ ਜਨਮ ਮਰਨ ਕੱਟ ਕੇ ਰੱਖ ਦਿੱਤਾ ਸਤਿਗੁਰਾਂ। ਬੜਾ ਪ੍ਰਭਾਵਿਤ ਹੋਇਆ ਸਤਿਗੁਰਾਂ ਦੇ ਬਚਨਾਂ ਤੋਂ। ਸਤਿਗੁਰਾਂ ਨੇ ਉਹਦੀ ਦਸਤਾਰ ਲਾ ਕੇ ਉਸ ਚੀਰੇ ਹੋਏ ਪੱਟ ਦੇ ਉੱਤੇ ਬੰਨੀ। ਥੋੜੀ ਦੇਰ ਬਲਾਸ ਹੁੰਦਾ ਰਿਹਾ, ਸਤਿਗੁਰਾਂ ਫਿਰ ਆਖਿਆ ਬਈ ਇਹ ਤੂੰ ਪੱਟ ਤੇ ਬਣਾਈ, ਪੱਟ ਕੱਲ ਵਾਸਤੇ ਬੰਨੀ ਏ, ਆਪਣੀ ਬਸ ਦੇ ਵਿੱਚੋਂ ਬਾਹਰ ਆਏ ਪੁੱਛਿਆ ਕਾਂ ਸਿੰਘ ਨੇ ਪੱਟ ਤੇ ਪੱਗ ਕੱਲ ਵਾਸਤੇ ਬੰਨੀ ਏ। ਇਹਦੀ ਕੋਈ ਜ਼ਰੂਰਤ ਨਹੀਂ ਹੁਣ। ਫਟਾਫਟ ਸਤਿਗੁਰਾਂ ਨੇ ਉਹਦੀ ਦਸਤਾਰ ਜਿਹੜੀ ਪੱਟ ਤੇ ਬੱਜੀ ਸੀ ਉਹ ਲਾਈ, ਤੇ ਲਾ ਕੇ ਜਦੋਂ ਕਾਂਡ ਸਿੰਘ ਨੇ ਵੇਖਿਆ ਵੀ ਮੇਰੀ ਲੱਤ ਤੇ ਉਸੇ ਤਰ੍ਹਾਂ ਹੀ, ਪਤਾ ਹੀ ਨਹੀਂ ਲੱਗਦਾ ਚੀਰ ਦਾ ਨਿਸ਼ਾਨ ਕਿੱਥੇ ਹੈ। ਸਤਿਗੁਰਾਂ ਦੇ ਐਸੇ ਐਸੇ ਕੁਦਰਤ ਉਹਨੇ ਵੇਖੇ, ਬੜਾ ਮਸਤਾਨਾ ਹੋਇਆ ਉੱਥੇ, ਮਨ ਵੈਰਾਗਮਈ ਹੋ ਗਿਆ ਵੀ ਇੱਥੇ ਬੈਠੇ ਹੀ ਮੇਰਾ ਜਨਮ ਮਰਨ ਇਹਨਾਂ ਨੇ ਛੱਡ ਦਿੱਤਾ। ਬੜਾ ਵੈਰਾਗਮਈ ਉੱਥੇ ਦ੍ਰਿਸ਼ਟੀ ਬੈਠਾ, ਵਿਰਾਗੀ ਹੁੰਦਾ ਹੁੰਦਾ ਫਿਰ ਨੇਤਰਾਂ ਚੋਂ ਜਾ ਰਿਹਾ ਹੈ ਤੇ ਅੰਦਰੋਂ ਫਿਰ ਆਵਾਜ਼ਾਂ ਆਉਂਦੀਆਂ, ਕੈਸੀਆਂ, ਵਾਹੋ ਮੇਰੇ ਸਾਹਿਬਾ ਸਾਹਿਬ।
बड़िया दवाइया कराइया होंगे संसार के डॉक्टर को।